वीडियो शुरू करने तो पहला जेकर तुसी साडे चैनल नूं सबसक्राइब नहीं किया तो नीचे दिते हुए लाल बटन नूं दबा के चैनल नूं सबसक्राइब करो ताकि साडियां आने वाली वीडियो तुहानूं सब तो पहला दिख सकन। आओ हुण ध्यान मारदे तुसी सबसिडी ते कुछ लिया? हाँ बिल्कुल लिया। तुसी आप ही कह रहे हो तां किसान नूं फायदा नहीं हुंदा, जे फायदा नहीं हुंदा तुसी सबसिडी क्यों लैंदे? दोस्तों जिस तरह पूरी दुनिया एक पिंड दा रूप धार चुकी है, नित नवीआं खोजां हो रहीआं ने, हर देश दे विच मुकाबला हो चुका है अपने व्यापार नूं अग्गे वधाउणा होवे, चाहे वह सेहत का खेतर होवे, चाहे सिक्ख्या का खेतर होवे। जिस तरह के हरेक देश दे विच अलग अलग तरह दी परिस्थितियां ने, अलग अलग तरह का माहौल हुंदा जा रहा, अलग अलग तरह के ढंग तरीके ने, उत्थे ही कई देशों दे विच अजिहियां वी मंगां उठदियां ने कि जिहड़े देश नूं चलाउण वाले ने साडे राजनीतिक लोक ने उहनां दा रहिण सहिण किस तरह का होवे। पर जेकर भारत की गल की जाए तो भारत दे विच वड्डी गिणती दे विच भारत दे ओह नागरिक ने जिहड़े किते ना किते सरकार दे सरकारी तंत्र दे विच रहण वाले लोकां दे बारे, चाहे वह मंत्री होण चाहे अफसरशाही होवे, उहनां दे बारे च अक्सर ही कई तरह के जिहड़ियां गल्लां बातां चर्चा का विशा बनदियां रहिंदियां ने। अज की गलबात जिहड़ी खास गल असीं अपने दर्शकां नाल सांझी करनी चाहुंदे आ, जिस तरह हुण आदेश होया कि जिहड़ी भारत दे मंत्री जिहड़े ने संसद भवन के अंदर जी कंटीन है जिथे उन्होंने खाना मिलता मंत्रियों उस दे विच सबसिडी बंद की जा रही है मोदी सरकार द्वारा। आप इस विषय पर गलबात करांगे। साडे नाल ने सरदार बलविंदर सिंह। बलविंदर सिंह जी, जिस तरह असी जिक्र किया है कि जिहड़े संसद भवन अंदर कंटीन है उस दे विचों सबसिडी जी खाने के उपर वो बंद की जा रही है भारत सरकार द्वारा, बहुत चंगा कदम है, की कहना चाहोगे? ठीक है जी, ये तो कदम ठीक है, लेकिन ये तो एक बड़ी छोटी जी गल है, छोटा जहा स्टैप है। इस तो अलावा होर बहुत चीज़ा ने जिहड़ियां बंद करन वालियां ने, हुण जिवें कि संसद मैंबर विधानसभा दे मैंबर पांच पांच छे छे वारी विधान जित गए उन्नियां ही पेंशनां लै रहे ने, इन्हां दे मैडिकल फ्री बाहरले देशों जित्थों मर्जी जाके कराउण, इन्हां दे बच्चों के मैडिकल फ्री, पढ़ाइयां फ्री, सिक्योरिटियां इन्हां दे रिश्तेदारां तक सारिआं नूं फ्री, ते सारा लोड कित्ते पै रिहा पब्लिक ते किसान ते कंज्यूमर ते पै रिहा, तो यह सारी चीज़ कंट्रोल होनी चाहिए। आपां देखदे हां बाहरले मुल्कां च राष्ट्रपति तक सैकल से तुरे फिरते हैं, उन्होंने कोई खतरा नहीं, इन्हों पता नहीं क्यों इन्ना ज़्यादा खतरा है। कम इदा के कर चंगे कर, इन्हों खतरा ही ना हो, जो कम सही नहीं करते तो ही डरते हैं ना। नहीं, वो एक सेवा भावना नाल जितते हैं, उस तो बाद जो सेवा करते हैं पांच साल वास्ते चाहे वधेरे समा उन्होंने मिलता है, काफ़ी ज़्यादा मुश्किल भरया हों उन्होंने वो जो उन्ना समा हों, तो उस जायज़ नहीं लग रहा कि जी उन्होंने फ्री मुफ्त सहूलत मिल दें, चाहे वह पेंशन की गल हो कोई होर हो, चाहे बिजली की गलबात आप ले लीए जी, वो फिर इन्होंने सहूलत वजीफे भी तो लेंगे ने, पत्ते बहुत ज़्यादा ने, वजीफे बहुत ज़्यादा ने, टोटली सारा कुछ ही जो फ्री हो गया तो फिर तो पब्लिक तो ही लोड पेगा ना सारा, फिर आप पब्लिक कि माड़ी है, पर पब्लिक में भी सहूलत दे दो सारियाँ, जिदा की कंटीन संसद भवन च दी है पिंड पिंड दे दौ, सानू होर कुछ करन दी लोड़ ही नहीं। नहीं सरकार इस दे बारे विचार तो कर दी, सरकार दे रही है जिवें 2 रुपए कणक मिलती है जां होर अनाज मिलता है फ्री जनता नू, जिहड़े मुलाजम ने उन्हां नू वख-वख समें दे उपर भत्ते दे रही है सरकार, चाहे वह पेंशनर होण चाहे वह होर खिते दे विच क्यों ना होण, उन्हां नू सरकार बड़ियां वड्डियां सहूलतां दे रही है, जिस तरह का सरकार द्वारा कहा जा रहा पेंशनां ते हुण सारियां ने बंद ही कर दित्तियां ने, मुलाजमां दी पेंशन बंद कर दित्ती है, हुण सुणन च आया है कि फौज की भी पेंशन बंद कर रहे ने, फौज की कंटीन की सहूलत बंद कर रहे ने, तां जे इन्ना कुछ बंद कर रहे ने शायद इसे करके संसद नूं भी इन्हां ने छेड़िया होगा माड़ा मोटा, बट उधरों बंद करनगे होर सहूलतां अपनियां, पत्ते वधा ले इन्हां ने, पिछे काफ़ी पत्ते वधाए इन्हां ने, अपनी तनखावां काफ़ी वधाईआं, तो यह सारा लोड पब्लिक ते ही पै रहा है, ये सारा कुछ कंट्रोल होना चाहिए जी। जिस तरह अपने नाल किसान आगू बलविंदर सिंह घूमन खड़े ने, इन्हां नूं पुछांगे बलविंदर जी, जिस तरह किसानां दा अंदोलन चल रहा है जां समय समय दे उपर जे आपां डंकल समझौते तो लैके अज तक की गल करिए, विरोध हुंदा है जिहड़े अमीर घराने ने जां जिहड़े इंडस्ट्रियलिस्ट ने जिहड़े फैक्ट्रियां लाउंदे ने जां उद्योग लाउंदे ने, उहनां दा विरोध भी हुंदा है, पर की इह जायज़ इह गल, क्योंकि जे उद्योग नहीं लगेगा रुजगार कित्थों मिलेगा, किसी नूं नौकरी मिलदी है, वख-वख ढंगां नाल लोक जुड़े हुंदे ने, चाहे वह ट्रांसपोर्ट होवे चाहे उस दे नाल होर कई काम काज ने, कई तरह कहण तों पावे, तो तुसीं उत्थे किसान जिहड़े ने इक पास तरफा विरोध करी जा रहे ने? नहीं, जो दो उद्योग लगने तो जरूरी ने जी, वधिया गल है, पर उन्हां दा भी कोई लगन दा सिस्टम हुंदा जी। हुण तो अपना भारत खेती प्रधान देश है जी, ज़्यादातर लोग इत्थे खेती करते हैं तो खेती ही डिपेंड ने, पर हुण जो उन्हां दी जमीन उन्हां ते इस हिसाब नाल उद्योगपति आ गए कब्जा कर लगनगे तो वी तां सही नहीं ना हैगा। नहीं, उद्योगपति किवें कब्जा कर लेणगे? इक उद्योगपति तां जाण के उत्थे कणक वड्ढन हो रहा जां कुछ वी करदी तां पब्लिक ही कम है। तीन काले कानून वेखी ने, उहदे च इही कुछ है,
ਤੁਸੀਂ ਆਪਣੀਆਂ ਜ਼ਮੀਨਾਂ ਦਾ ਸਭ ਨੂੰ ਡਰ ਹੋਇਆ ਪਿਆ ਹੈ ਨਾ, ਕਿੱਦਾਂ ਖੇਤੀ ਕਰਾਂਗੇ, MSP ਦਾ ਡਰ ਹੋਇਆ ਪਿਆ ਸਾਰਿਆਂ ਨੂੰ। ਹੁਣ ਉਦਯੋਗਪਤੀ ਆਉਣ ਜੀ, ਪਹਿਲਾਂ ਵੀ ਉਦਯੋਗ ਲੱਗੇ ਨੇ ਪੰਜਾਬ 'ਚ, ਬਹੁਤ ਲੱਗੇ ਨੇ, ਕੋਈ ਦਿੱਕਤ ਨਹੀਂ, ਪਰ ਕਿਸੇ ਤਰੀਕੇ ਨਾਲ ਲੱਗਣਾ, ਇਹ ਨਹੀਂ ਕਿ ਦੂਸਰੇ ਦੇ ਸਿਰ 'ਤੇ ਪੈਰ ਧਰ ਕੇ ਨਾ ਉੱਪਰ ਆਉਣ। ਜਿਸ ਤਰ੍ਹਾਂ ਆਪਾਂ ਹੋਰ ਕੰਪਨੀਆਂ ਦੀ ਗੱਲ ਕਰ ਲਈ ਹੈ, ਅੰਬਾਨੀ ਚਾਹੇ ਅਡਾਨੀ, ਜਿਸ ਤਰ੍ਹਾਂ ਦਾ ਪ੍ਰਚਾਰ ਹੋ ਰਿਹਾ, ਇਹਨਾਂ ਤੋਂ ਇਲਾਵਾ ਜੇ ਆਪਾਂ ਭਾਰਤੀ ਏਅਰਟੈਲ ਦੀ ਗੱਲ ਕਰ ਲਈਏ, ਮਹਿੰਦਰਾ ਟਰੈਕਟਰਜ਼ ਦੀ ਗੱਲ ਕਰ ਲਈਏ, ਸਕੋਟ ਦੀ ਗੱਲ ਕਰ ਲਈਏ, ਇਹ ਵੱਡੇ ਪੱਧਰ ਦੇ ਉੱਪਰ ਜਿਹੜੇ ਖੇਤੀ ਦੇ ਵਿੱਚ ਇਨਵੈਸਟ ਕਰ ਚੁੱਕੇ ਨੇ, ਇਹਨਾਂ ਦਾ ਜ਼ਿਕਰ ਕਿਉਂ ਨਹੀਂ ਕਰਦੇ ਹੈਗੇ, ਜਾਂ ਇਹਨਾਂ ਦਾ ਕੋਈ ਫਰਕ ਹੈ? ਨਹੀਂ, ਫਰਕ ਕੋਈ ਨਹੀਂ ਹੈਗਾ। ਫਿਲਹਾਲ ਅਜੇ ਤੱਕ ਜ਼ਿਆਦਾਤਰ ਅਡਾਨੀ ਅੰਬਾਨੀਆਂ ਦੇ ਨਾਮ ਆਉਂਦਾ, ਹਜੇ ਆਮ ਪਬਲਿਕ ਨੂੰ ਵੀ ਪਤਾ ਵਿੱਚ ਹੱਥ ਕਿਹਦਾ ਕਿਹਦਾ। ਹੁਣ ਐਂ ਤਾਂ ਕਹੀ ਜਾਂਦੇ ਨੇ BJP ਦਾ ਹੱਥ ਹੈ, ਪਰ ਇਹਦੇ ਵਿੱਚ ਅਕਾਲੀ ਕਾਂਗਰਸ ਸਾਰਿਆਂ ਦੀ ਹੱਥ ਹੈ। ਇਹਨੂੰ ਕਾਨੂੰਨ ਲਿਆਉਣ 'ਚ ਇਹ ਵੀ ਹੁਣ ਸਮਝਣ ਨੂੰ ਲੋਕਾਂ ਨੂੰ ਹੋਲੀ ਥੋੜ੍ਹਾ ਟਾਈਮ ਲੱਗੂਗਾ, ਇਹ ਸਾਰੇ ਚਿਹਰੇ ਨੰਗੇ ਹੋ ਜਾਣਗੇ ਜਿਹੜੇ ਜਿਹੜੇ ਇਹਦੇ 'ਚ ਮਤਲਬ ਨੁਕਸਾਨ ਕਰਨ ਲਈ ਆਏ ਨੇ। ਠੀਕ ਹੈ, ਇਹਨਾਂ ਨੇ ਵਿੱਚ ਬਲਵਿੰਦਰ ਜੀ ਜ਼ਿਕਰ ਕਰਿਆ ਵੀ ਅਕਾਲੀ ਕਾਂਗਰਸੀ ਇਹ ਸਾਰਿਆਂ ਦੇ ਵਿੱਚ ਹੱਥ ਰੰਗੇ ਹੋਏ ਨੇ, ਇਸ ਹਮਾਮ 'ਚ ਕਹਿ ਲਈਏ ਸਾਰੇ ਨੰਗੇ ਨੇ, ਇੱਦਾਂ ਕਹਿ ਰਹੇ ਨੇ। ਜੇਕਰ ਆਉਣ ਵਾਲੀਆਂ ਆਪਾਂ ਚੋਣਾਂ ਦੀ ਫਿਰ ਗੱਲ ਕਰ ਲਈਏ, ਤੁਸੀਂ ਇੱਕ ਸੂਝਵਾਨ ਹੋ, ਪੜ੍ਹੇ ਲਿਖੇ ਹੋ, ਦੁਨੀਆਂ 'ਚ ਵਿਚਰਦੇ ਹੋ, ਫਿਰ ਇਸ ਸਮੱਸਿਆ ਦਾ ਹੱਲ ਕੀ ਹੈ? ਜਿਹੜੇ ਕਿ ਨਵੇਂ ਹੋਰ ਆਉਣਗੇ, ਆਮ ਆਦਮੀ ਪਾਰਟੀ ਆ ਜਾਂਦੀ ਹੈ ਮੰਨ ਲਓ, ਜਾਂ ਕਾਂਗਰਸ ਦਾ ਜਾਂ ਕਿਸੇ ਵੀ ਪਾਰਟੀ ਦੀ ਨੇ ਤਾਂ ਆਉਣਾ ਨਾ, ਇਹਦਾ ਹੱਲ ਕੀ ਸੋਚਦੇ ਤੁਸੀਂ, ਵੀ ਹੱਲ ਕਿਵੇਂ ਹੋਏਗਾ? ਹੱਲ ਤਾਂ ਜੀ ਹੁਣ ਆਪਾਂ ਹੀ ਚੁਣਨਾ, ਇਹਨਾਂ ਲੋਕਾਂ ਨੂੰ ਆਪ ਹੀ ਆਪਾਂ ਹੀ ਚੁਣਦੇ ਹਾਂ। ਜਿਹੜਾ ਇੱਕ ਵਾਰੀ ਆਪਣੀ ਨਹੀਂ ਸੇਵਾ ਕਰਦਾ, ਆਪਾਂ ਬਦਲ ਵੀ ਸਕਦੇ ਹਾਂ, ਅਗਲੀ ਵਾਰੀ ਉਹਨੂੰ ਮੌਕਾ ਨਾ ਦਿਓ ਜੀ। ਅਤੇ ਹੁਣ ਦੁਨੀਆ ਸਾਰੀ ਪੜ੍ਹੀ ਲਿਖੀ ਹੈ, ਇੰਨੇ ਮੂਰਖ ਤਾਂ ਨਹੀਂ, ਲੋਕ ਥੋੜ੍ਹਾ ਜਿਹਾ ਨਾ ਆਪਣਾ ਸੈਲਫਿਸ਼ ਹੋ ਕੇ ਵੋਟਾਂ ਪਾਉਂਦੇ ਨੇ। ਮੈਂ ਲੋਕਾਂ ਨੂੰ ਇਹ ਕਹਿੰਦਾ, ਦੁਨੀਆ ਨੂੰ ਇਹ ਕਹਿੰਦਾ ਵੀ ਸੈਲਫਿਸ਼ ਨਾ ਕਦੇ ਵੀ ਸੋਚੋ, ਇਹ ਸੋਚੋ ਵੀ ਕਿਹੜਾ ਕੈਂਡੀਡੇਟ ਸਾਡੀ ਪਬਲਿਕ ਦਾ ਫਾਇਦਾ ਕਰ ਸਕਦਾ, ਜਾਂ ਕਿਹੜਾ ਪਬਲਿਕ ਬਾਰੇ ਸੋਚਦਾ, ਉਸ ਪਾਰਟੀ ਨੂੰ ਚੁਣੋ। ਸੈਲਫਿਸ਼ ਨਾ ਹੋਵੋ, ਇਹ ਨਾ ਸੋਚੋ ਵੀ ਮੇਰੇ ਬੱਚੇ ਨੂੰ ਨੌਕਰੀ ਦਵਾ ਦੇਗਾ ਚੱਲ ਆਪਾਂ ਇਹਨੂੰ ਵੋਟਾਂ ਪਾ ਦਿਉ, ਜਿੰਨਾ ਮਰਜ਼ੀ ਕਰਪਟ ਹੋਏ ਆਪਾਂ ਨੂੰ ਕੀ। ਨਹੀਂ, ਸਾਡੇ ਬੱਚੇ, ਇਕੱਲੇ ਦੇ ਬੱਚੇ ਨੂੰ ਨੌਕਰੀ ਨਹੀਂ ਮਿਲਦੀ ਭਾਵੇਂ ਨਾ ਮਿਲੇ, ਉਸ ਬੰਦੇ ਨੂੰ ਚੁਣੋ ਜਿਹੜਾ ਸਾਰੀ ਦੁਨੀਆ ਦੇ ਬੱਚਿਆਂ ਬਾਰੇ ਸੋਚੇ ਜੀ। ਸਵਾਰਥ ਨਾ ਆਓ, ਸਵਾਰਥ ਹੋ ਕੇ ਵੋਟ ਪਾਓਗੇ ਫਿਰ ਤਾਂ ਗਲਤ ਕੈਂਡੀਡੇਟ ਆਉਣਗੇ। ਆਪਾਂ ਗੱਲਬਾਤ ਕਰ ਰਹੇ ਹਾਂਗੇ, ਸੰਸਦ ਭਵਨ ਦੀ ਕੰਟੀਨ ਹੈ, ਉਹਦੀ ਸਬਸਿਡੀ ਬੰਦ ਕੀਤੀ ਜਾ ਰਹੀ ਹੈ। ਇਸ ਦੇ ਨਾਲ ਨਾਲ ਕਿਸਾਨ ਕਹਿੰਦੇ ਨੇ ਸਾਨੂੰ ਸਹੂਲਤਾਂ ਨਹੀਂ ਦੇ ਰਹੀ, ਜਦੋਂ ਸਰਕਾਰ, ਜਦੋਂ ਕਿ ਵੱਡੇ ਪੱਧਰ ਦੇ ਉੱਪਰ ਕਿਸਾਨ ਸਬਸਿਡੀਆਂ ਲੈ ਰਹੇ ਨੇ, ਚਾਹੇ ਯੂਰੀਆ ਹੋਵੇ, DAP ਚਾਹੇ ਹੋਰ, ਅਸੀਂ ਇੱਥੇ ਕਈ ਕਿਸਾਨ ਇਹੋ ਜਿਹੇ ਨੇ ਜਿਨ੍ਹਾਂ ਦੇ ਅਸੀਂ ਇੰਨੇ ਜ਼ਿਆਦਾ ਸੰਦ ਟੂਲਸ ਵਗੈਰਾ ਵੇਖੇ ਨੇ ਖੇਤੀਬਾੜੀ ਦੇ, ਜਿੱਥੇ ਇੰਨੀ ਵੱਡੀ ਕਿਸਾਨ ਸਬਸਿਡੀ ਲੈਂਦੇ ਨੇ ਫਿਰ ਵੀ ਨਹੀਂ ਖੁਸ਼। ਸਬਸਿਡੀ ਦਾ ਕਿਸਾਨ ਨੂੰ ਕੋਈ ਫਾਇਦਾ ਨਹੀਂ ਹੁੰਦਾ, ਮਿਲਦੀ ਆ, ਕਿਸਾਨ ਨੂੰ ਕੋਈ ਫਾਇਦਾ ਨਹੀਂ ਹੁੰਦਾ। ਸਬਸਿਡੀ ਦਾ ਫਾਇਦਾ ਹੁੰਦਾ ਇੰਡਸਟਰੀਜ਼ ਨੂੰ, ਜਿਹੜਾ ਬੰਦਾ ਇੰਡਸਟਰੀ ਲਾਈ ਬੈਠਾ ਉਹ ਹੁਣ ਇੱਕ ਚੀਜ਼ ਜਿਹੜੀ ਜਿੱਦਾਂ ਗੌਰਮੈਂਟ ਨੇ ਸਬਸਿਡੀ ਦੇਣੀ ਹੈ ਉਹਨੂੰ ਉਹਦਾ ਰੇਟ ਹੀ ਡਬਲ ਕਰ ਦਿੰਦਾ ਪਹਿਲੀ। ਤੁਸੀਂ ਸਬਸਿਡੀ ਦੇ ਕੁਛ ਲਿਆ? ਹਾਂ ਬਿਲਕੁਲ ਲਿਆ। ਤੁਸੀਂ ਆਪ ਹੀ ਕਹਿ ਰਹੇ ਹੋ ਉਹਦਾ ਕਿਸਾਨ ਨੂੰ ਫਾਇਦਾ ਨਹੀਂ ਹੁੰਦਾ, ਜੇ ਫਾਇਦਾ ਨਹੀਂ ਹੁੰਦਾ ਤੁਸੀਂ ਸਬਸਿਡੀ ਕਿਉਂ ਲੈਂਦੇ ਹੋ? ਮੇਰੀ ਗੱਲ ਸੁਣੋ ਨਾ, ਹੁਣ ਜਦੋਂ ਜਦੋਂ ਇੱਕ ਚੀਜ਼ ਡਬਲ ਰੇਟ ਦੀ ਕਰਤੀ ਹੈ ਨਾ ਜੀ, ਵੀ ਜਿਹੜੀ ਚੀਜ਼ ਵੈਸੇ ਇੰਨੇ ਦੀ ਆ, ਉਹ ਤੋਂ ਬਾਅਦ ਸਬਸਿਡੀ, ਹੁਣ ਜਦੋਂ ਇੱਕ ਵਾਰੀ ਲਈ ਆ ਸਬਸਿਡੀ, ਪਤਾ ਤਾਂ ਉਦੋਂ ਹੀ ਲੱਗਿਆ ਨਾ ਵੀ ਕੀ ਹਿਸਾਬ ਹੋਇਆ। ਠੀਕ, ਜਾਣੀ ਕਹਿਣ ਤੋਂ ਬਾਅਦ ਧੋਖਾ ਹੋਇਆ ਵੀ ਤੁਹਾਨੂੰ ਬਾਅਦ 'ਚ ਪਤਾ ਲੱਗਿਆ ਵੀ ਇਹ ਹੈ ਕੀ ਹੈ। ਤੁਹਾਡੇ ਸਾਹਮਣੇ ਆ ਪਈ ਆ ਮਸ਼ੀਨ ਜੀ, ਵਿਖਾ ਦਿਓ ਇੱਧਰ। ਆਪਾਂ ਨੂੰ ਮਸ਼ੀਨ ਦਾ SMS ਹੈ ਜੀ, ਇਹ ਜਿਹੜਾ ਸਟਰਾ SMS ਨੂੰ ਕਹਿੰਦੇ ਵੀ ਜਿਹੜਾ ਅੱਗ ਨਾ ਲਾਉਣ, ਅਸੀਂ ਲਿਆ ਸਬਸਿਡੀ ਜੀ ਲਿਆ ਹੈ ਜੇ ਆਪਾਂ ਨੂੰ ਨੋਰਮਲੀ ਉੱਦਾਂ ਲੈਂਦੇ ਹਾਂ ਇਹ 55,000 ਦਾ ਲੱਗ ਜਾਂਦਾ ਜੀ, ਅਤੇ ਇਹ ਸਾਨੂੰ ਸਬਸਿਡੀ 'ਚ 1,10,000 ਦਾ ਮਿਲਿਆ, ਸਾਨੂੰ ਸਬਸਿਡੀ ਕੱਟ ਕੇ 55 ਹੀ ਦੇਣਾ ਪਿਆ। ਤੁਹਾਡੇ ਹਿਸਾਬ ਨਾਲ ਫਿਰ ਉਹ ਪੈਸਾ ਕਿੱਧਰ ਗਿਆ ਜੀ? ਉਹ ਇੰਡਸਟਰੀ ਖਾ ਗਏ, ਜਦੋਂ ਇਹਨਾਂ ਨੇ ਪਾਸ ਕਰਾਉਣੇ ਹੁੰਦੇ ਆ ਉੱਥੇ ਇੰਪਲੋਈ ਖਾ ਜਾਂਦੇ ਆ। ਜਾਣੀ ਕੁੱਲ ਮਿਲਾ ਕੇ ਇਕੱਲੇ ਉਦਯੋਗਪਤੀ ਨਹੀਂ, ਇਹਦੇ 'ਚ ਸਾਰੇ ਜ਼ਿਮੀਦਾਰ ਤਾਂ ਫਿਰ ਵੀ ਘਾਟੇ 'ਚ। ਠੀਕ ਹੈ, ਹਾਂ ਜੇ ਆਪਾਂ ਇਹ ਕੰਮ ਕਰਦੇ ਤਾਂ ਵੀ ਸਾਨੂੰ ਤਾਂ ਉਹਨੇ ਦੇਣੇ ਹੀ ਪੈਂਦੇ। ਠੀਕ ਹੈ, ਇੱਕ ਬਲਵਿੰਦਰ ਸਿੰਘ ਜੀ ਤੁਹਾਨੂੰ ਪੁੱਛਣਾ ਚਾਹਾਂਗੇ, ਜਿਹੜਾ ਕਿਸਾਨ ਧਰਨਾ ਚੱਲ ਰਿਹਾ, ਅੰਦੋਲਨ ਇਹ ਚੱਲ ਰਿਹਾ, ਕਿਸਾਨ ਕੋਈ ਵੀ ਦੇਸ਼ ਦਾ ਚਾਹੇ ਉਹਦੇ ਕੋਲ ਜ਼ਮੀਨ ਹੈ ਜਾਂ ਨਹੀਂ ਹੈਗੀ, ਉਹਦਾ ਨਾ ਸੁਭਾਅ ਬਦਲਦਾ, ਨਾ ਉਹਦੇ ਜਿਹੜੇ ਆਪਣੇ ਕੰਮ ਕਰਨ ਦਾ ਢੰਗ ਤਰੀਕਾ ਉਹ ਨਹੀਂ ਬਦਲਦਾ ਹੈਗਾ, ਉਹ ਉਸੇ ਤਰ੍ਹਾਂ ਦੀ ਵਿਹਾਰ ਕਰਦਾ। ਹਾਂਜੀ, ਜੇਕਰ ਇਹ ਕਿਸਾਨ ਅੰਦੋਲਨ ਦੀ ਗੱਲ ਕਰੀਏ, ਅਸੀਂ ਸਿਰਫ ਤੁਹਾਨੂੰ ਪੁੱਛ ਰਹੇ ਹਾਂ, ਸਾਡਾ ਨਹੀਂ ਵਿਚਾਰ, ਤੁਹਾਨੂੰ ਪੁੱਛ ਰਹੇ ਹਾਂ, ਇਹਦਾ ਪ੍ਰਭਾਵ ਕਿਸਾਨਾਂ ਦੀ ਬਜਾਏ ਬਾਕੀ ਖਲਕਤ 'ਤੇ ਨਹੀਂ ਸਗੋਂ ਪੈਣ ਵਾਲਾ, ਜਦੋਂ ਕਿ ਉੱਥੇ ਜਿਹੜੇ ਲੋਕ ਨੇ ਉਹ ਕਿਸਾਨ ਉੱਥੇ ਬੈਠੇ ਨੇ? ਕਿਸਾਨ ਤਾਂ, ਕਿਸਾਨ 'ਤੇ ਜ਼ਿਆਦਾ ਪ੍ਰਭਾਵ ਪੈਣ ਵਾਲਾ, ਕਿਸਾਨ ਨੂੰ ਇਹ ਡਰ ਹੈ ਵੀ ਜੇ ਅਡਾਨੀ ਅੰਬਾਨੀ ਗਰੁੱਪ ਖੇਤੀਬਾੜੀ 'ਚ ਵੜ ਗਿਆ ਤਾਂ ਹੌਲੀ ਹੌਲੀ ਸਾਡੀਆਂ ਜ਼ਮੀਨਾਂ ਹੜੱਪ ਲਏਗਾ। ਜਿਹੜੇ ਆਮ ਦੁਕਾਨਦਾਰ ਨੇ ਉਹਨਾਂ ਨੂੰ ਅਜੇ ਅੱਖਾਂ ਨਹੀਂ ਖੁੱਲੀਆਂ ਉਹਨਾਂ ਦੀਆਂ, ਜਿੱਦਣ ਉਹਨਾਂ ਦੀ ਅੱਖਾਂ ਖੁੱਲਣਗੀਆਂ ਫਿਰ ਪਤਾ ਲੱਗੇਗਾ। ਜਿੱਦਣ ਉਹਨਾਂ ਨੇ ਵੱਡੇ ਵੱਡੇ ਮੌਲ ਖੋਲ੍ਹ ਦਿੱਤੇ, ਦੁਕਾਨਾਂ 'ਤੇ ਕੌਣ ਜਾਏਗਾ ਜੀ? ਆ ਸਾਡਾ ਨਾਭਾ ਸ਼ਹਿਰ ਛੋਟਾ ਜਿਹਾ ਜੀ, 3-4 ਮੌਲ ਨੇ, ਦੁਕਾਨਾਂ ਵਾਲੇ ਰੋਂਦੇ ਨੇ ਸਾਰੇ ਜੀ ਸਾਡੀ ਤਾਂ ਕੋਈ ਸੇਲ ਹੀ ਨਹੀਂ ਹੋ ਰਹੀ, ਸਾਡੀ ਤਾਂ ਕੋਈ ਸੇਲ ਹੀ ਨਹੀਂ। ਤੁਹਾਡੇ ਨਾਲ ਫਿਰ ਉਹ ਤੁਰਦੇ ਕਿਉਂ ਨਹੀਂ? ਤੁਰਦੇ ਬਸ ਉਹੀ ਸੈਲਫਿਸ਼ ਨੇ, ਸਵਾਰਥੀ ਨੇ, ਉਹ ਜਿਹੜੀ ਸੇਲ ਮਾੜੀ ਮੋਟੀ ਹੁੰਦੀ ਹੈ ਉਹ ਹੀ ਦੇਖਦੇ ਨੇ ਵੀ ਹਾਂ ਅਸੀਂ 4 ਪੈਸੇ ਕਮਾ ਲਈਏ, ਉਹ ਛੱਡਦੇ ਨਹੀਂ ਆਪਣਾ ਕੰਮ ਨਹੀਂ ਛੱਡ ਕੇ ਜਾ
ਤੁਸੀਂ ਕੀ ਕਹਿਣਾ ਚਾਹੋਗੇ ਇਸ ਮੁੱਦੇ ਦੇ ਉੱਪਰ? ਜਿਸ ਤਰ੍ਹਾਂ ਸ਼ਹਿਰੀ ਤਬਕਾ ਹੈ ਜਾਂ ਹੋਰ ਜਿਹੜੇ ਕੰਮਕਾਜੀ ਲੋਕ ਨੇ, ਉਹ ਕਿਸਾਨਾਂ ਦਾ ਉਹਨਾਂ ਸਾਥ ਨਹੀਂ ਦੇ ਰਹੇ। ਇਹ ਇਹ ਅਲੱਗ ਗੱਲ ਹੈ ਕਿ ਉੱਥੇ ਕਿਸਾਨਾਂ ਦੀ ਤਾਕਤ ਹੀ ਇੰਨੀ ਜ਼ਿਆਦਾ ਹੈ ਕਿ ਹਰ ਚੀਜ਼ ਉੱਥੇ ਢਕੀ ਜਾ ਚੁੱਕੀ ਹੈ। ਨਹੀਂ, ਮੇਰੇ ਸਰਕਲ 'ਚ ਜਿੰਨੇ ਕੁ ਆ ਗਏ ਤਕਰੀਬਨ ਜਿਹੜਾ ਜਿੰਨੇ ਜੋਗੋ ਗਿਆ ਸਾਥ ਦੇ ਰਿਹਾ ਜੀ, ਹੈ ਨਾ, ਕੋਈ ਮਤਲਬ ਕਿਸੇ ਤਰੀਕੇ ਮਦਦ ਕਰ ਰਿਹਾ, ਕੋਈ ਕਿਸੇ ਤਰੀਕੇ ਮਦਦ ਕਰ ਰਿਹਾ। ਮੇਰੇ ਸਰਕਲ 'ਚ ਜਿੰਨੇ ਕੁ ਆਏ ਕਾਫੀ ਜ਼ਿਆਦਾ ਸਾਥ ਦੇ ਰਿਹਾ। ਗੁੱਡ, ਠੀਕ ਹੈ। ਇਹਨਾਂ ਦਾ ਬਲਵਿੰਦਰ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਦੇਸ਼ ਦਾ ਹਰ ਨਾਗਰਿਕ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਉਹ ਡਾਕਟਰ ਹੈ, ਜਾਂ ਕਿਸੇ ਵੀ ਧੰਦੇ ਨਾਲ ਜੁੜਿਆ, ਉਹ ਸਿੱਧੇ ਅਸਿੱਧੇ ਢੰਗ ਨਾਲ ਕਿਸਾਨੀ ਸੰਘਰਸ਼ ਦੇ ਵਿੱਚ ਸ਼ਾਮਲ ਹੈ। ਬਾਈ ਜੀ, ਤੁਹਾਨੂੰ ਪੁੱਛਣਾ ਚਾਹਾਂਗੇ, ਸਬਸਿਡੀਆਂ ਦੀ ਗੱਲ ਹੋਈ ਸੀ, ਰੌਲਾ ਪਾਇਆ ਜਾਂਦਾ ਹਮੇਸ਼ਾ ਕਿਸਾਨ ਜਿਹੜੇ ਨੇ, ਜੇ ਆਪਾਂ ਇੱਥੇ ਗੱਲ ਕਰ ਲਈਏ ਇਸ ਪਰਿਵਾਰ ਦੀਆਂ ਜਿੱਥੇ ਆਪਾਂ ਖੜ੍ਹੇ ਹਾਂਗੇ, ਇੱਕ ਟਰੈਕਟਰ ਤੁਹਾਡਾ ਹੋਣਾ, ਇੱਕ ਪਿੱਛੇ ਖੜ੍ਹਾ 4x4 ਹੈ, ਉਹ ਪਰਾਂ ਬੜਾ ਵੱਡਾ ਸਰ ਹੈ, ਤੁਹਾਨੂੰ ਲੱਗਦਾ ਹਰੇਕ ਕਿਸਾਨ ਨੂੰ ਇਸ ਤਰ੍ਹਾਂ ਦੀ ਲੋੜ ਹੈ ਸੰਦਾਂ ਦੀ? ਨਹੀਂ ਜੀ, ਹਰੇਕ ਕਿਸਾਨ ਨੂੰ ਤਾਂ ਲੋੜ ਨਹੀਂ ਹੁੰਦੀ। ਖੈਰ, ਹਰ ਇੱਕ ਪਿੰਡ 'ਚ ਇੱਕ ਦੋ ਟਰੈਕਟਰ ਐਵੇਂ ਦੇ ਹੁੰਦੇ ਨੇ, ਕਈ ਲੋਕ ਕਿਰਾਏ 'ਤੇ ਕਰਦੇ ਨੇ ਕੰਮ, ਜਾਂ ਕਈਆਂ ਦੀ ਆਪਣੀ ਜ਼ਮੀਨ ਬਹੁਤ ਜ਼ਿਆਦਾ ਹੈ, ਤਾਂ ਉਸ ਤਰੀਕੇ ਨਾਲ ਜਿਵੇਂ ਜਿਹਦੀ ਲੋੜ ਹੈ ਉਹ ਅਗਲਾ ਪਰਚੇਜ਼ ਕਰਦਾ ਇਹ ਚੀਜ਼। ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਵੀ ਕਿਸਾਨ ਬੇਵਜ੍ਹਾ ਤੋਂ ਵੀ ਫਾਲਤੂ ਲੋਇਆ ਖਰੀਦਦੇ ਨੇ? ਕਿਤੇ ਕਿਤੇ ਐਵੇਂ ਹੋ ਸਕਦਾ, ਪਰ ਬਹੁਤ ਹੀ ਕਪੈਸਿਟੀ ਹੈ ਨਹੀਂ ਕਿਸਾਨਾਂ 'ਚ, ਅਤੇ ਕਈ ਵਾਰ ਹੁਣ ਕੰਮ ਖੇਤੀ ਦੇ ਇਹੋ ਜਿਹੇ ਹੋ ਗਏ ਵੀ ਇਕੱਠਾ ਕੰਮ ਬਹੁਤ ਹੋ ਜਾਂਦਾ, ਇੱਕੋ ਦਮ ਆਉਂਦਾ ਕੰਮ, ਅਤੇ ਉਹਦੇ ਕਰਕੇ ਲੈਣੇ ਵੀ ਪੈਂਦੇ ਨੇ, ਅਤੇ ਫਿਰ ਕਰਜ਼ਾ ਚੁੱਕ ਕੇ ਮੋਸਟਲੀ ਕਿਸਾਨ ਲੈਂਦੇ ਨੇ, ਕਿਸੇ ਕੋਲ ਇੰਨਾ ਜਮ੍ਹਾਂ ਪੈਸਾ ਨਹੀਂ ਹੁੰਦਾ। ਮੋਸਟਲੀ ਕਿਸਾਨ ਜਿਹੜੇ ਨੇ, ਜਿਵੇਂ ਤੁਸੀਂ ਕਿਹਾ ਸਬਸਿਡੀਆਂ 'ਤੇ, ਉਹ ਸਬਸਿਡੀਆਂ ਦਾ ਇਹੀ ਨਾਲ ਲੋਨ ਕਰ ਦਿੰਦੇ ਨੇ, ਸਬਸਿਡੀ ਦਿੰਦੇ ਨੇ ਨਾਲ, ਅਤੇ ਉਹ ਘੁੰਮ ਫਿਰ ਕੇ ਸਾਰੀ ਗੇਮ ਉਹਨਾਂ ਦੇ ਹੱਥ 'ਚ ਹੀ ਜਾਂਦੀ ਹੈ ਜੀ। ਫਿਰ ਇੱਕ ਇੱਥੇ ਬਾਈ ਜੀ ਹੋਰ ਨੇ, ਉਹ ਕੁਛ ਕਹਿਣਾ ਚਾਹ ਰਹੇ ਨੇ? ਹਾਂਜੀ, ਮੈਂ ਜਿਵੇਂ ਤੁਸੀਂ ਸਵਾਲ ਕਰਿਆ ਵੀ ਜਿਹੜੇ ਇਹ ਆਪਾਂ ਸੰਦ ਲੈਂਦੇ ਹਾਂ ਟਰੈਕਟਰ ਵਗੈਰਾ ਜਾਂ ਵੱਡੇ ਟਰੈਕਟਰ ਜਾਂ ਸੰਦ, ਵੀ ਜ਼ਰੂਰਤ ਤੋਂ ਵੱਧ ਤੁਸੀਂ ਵੇਖੇ ਨੇ, ਪਰ ਇਹਦੇ 'ਚ ਕਈ, ਮੈਂ ਇਹ ਵੀ ਦੱਸਣਾ ਚਾਹਾਂਗਾ ਵੀ ਕਈ ਪਿੰਡਾਂ ਦੇ ਵਿੱਚ 3-3, 4-4 ਘਰ ਜਾਂ ਯਾਰ ਮਿੱਤਰ ਇਹ ਆਪਸ ਵਿੱਚ ਰਲ ਕੇ ਵੀ ਇਹ ਸੰਦ ਲੈ ਲੈਂਦੇ ਨੇ, ਵੱਡੇ ਹੋ ਜਾਂਦੇ ਨੇ ਇਸ ਕਰਕੇ, ਕਿਉਂਕਿ ਉਹਨਾਂ ਨੇ ਆਪਣਾ ਵੀ ਕੰਮ ਨਿਬੇੜਨਾ ਹੁੰਦਾ ਅਤੇ ਨਾਲ ਕਿਰਾਇਆ ਵੀ ਲਾ ਲੈਂਦੇ ਨੇ ਜੀ। ਠੀਕ ਹੈ ਜੀ, ਵੀ ਉਹ 3-4 ਮਿੱਤਰ ਰਲ ਕੇ ਲੈ ਲੈਂਦੇ ਨੇ ਸੰਦ, ਵੱਡੇ ਟਰੈਕਟਰ ਵੀ ਹੋ ਜਾਂਦੇ ਨੇ, ਉਹ ਸੰਦ ਵੀ ਵੱਡੇ ਹੋ ਜਾਂਦੇ ਨੇ, ਉਸ ਹਿਸਾਬ ਨਾਲ ਉਹ ਆਪਣਾ ਵੀ ਕੰਮ ਨਿਬੇੜ ਲੈਂਦੇ ਨੇ, ਅਤੇ ਜੇ ਅਗਰ ਉਹਨਾਂ ਕੋਲ ਟਾਈਮ ਹੁੰਦਾ ਤਾਂ ਉਹ ਕਿਰਾਇਆ ਵੀ ਲਾ ਲੈਂਦੇ ਨੇ। ਠੀਕ ਹੈ ਜੀ। ਸੋ ਇਹ ਸੀ ਅੱਜ ਦੀ ਗੱਲਬਾਤ ਜਿਹੜੀ ਸੰਸਦ ਭਵਨ ਦੀ ਕੰਟੀਨ ਤੋਂ ਚੱਲੀ ਸੀ, ਉੱਥੇ ਜਿਹੜੀ ਸਬਸਿਡੀ ਖਾਣੇ 'ਤੇ ਬੰਦ ਕੀਤੀ ਜਾ ਰਹੀ ਹੈ। ਬਲਵਿੰਦਰ ਸਿੰਘ ਜੀ ਦਾ ਕਹਿਣਾ ਹੈ ਕਿ ਹੋਰ ਵੀ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਇਹਨਾਂ ਨੂੰ, ਮੰਤਰੀ ਸਾਹਿਬਾਨਾਂ ਨੂੰ ਜਾਂ ਹੋਰ ਜਿਹੜੇ ਵੀ ਇਹ ਢੰਗ ਤਰੀਕੇ ਨਾਲ ਸਰਕਾਰੀ ਤੰਤਰ ਦੇ ਵਿੱਚ ਜੁੜੇ ਹੋਏ ਲੋਕ ਨੇ, ਜਿਹੜੇ ਪਬਲਿਕ ਦਾ ਪੈਸਾ ਜਿਹੜਾ ਉਸ ਨੂੰ ਬਹੁਤ ਵੱਡੀ ਪੱਧਰ 'ਤੇ ਬਰਬਾਦ ਕੀਤਾ ਜਾਂਦਾ, ਆਉਣ ਵਾਲੇ ਸਮੇਂ ਦੇ ਵਿੱਚ ਉਡੀਕਾਂਗੇ ਕਿਸ ਤਰ੍ਹਾਂ ਸੁਧਾਰ ਹੋ ਸਕਦਾ, ਇਹਨਾਂ ਗੱਲਾਂ ਬਾਤਾਂ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ।